अनोखी गुड न्यूज। माशाल्लाह मुबारक हो। मैं अस्सलाम वालेकुम जी, क्या हाल चाल है? तबीयत से ठीक है। मैं हूं बहादुर साबरी और आप मेरा यूट्यूब चैनल देख रहे हैं बख्तू फैमिली व्लॉग। चैनल में हमारा सब्सक्राइब बुला शुरू। मजेदार नई वीडियो। तकरीबन जी टाइम हो गया आज दोपहर का और असली ना हम खान लग गए हैं खाना। तकरीबन जी अम्मी जान खा रही है चीनी नाल ते मैं खा रहा सालन नाल। और जी मेरा जना कौला ओ पिया है चावलों का। और जी तकरीबन ना कल इन्हें ना बंडे तो बेच गए सा निकल आया सिलेंडर दो। तकरीबन ना जी साल तो उत्ते दिन हो गए ने ये जो सिलेंडर है ना प्यार है पर छत्ती थे ते लेकिन कल अम्मा ने लाया तो अम्मा ने कहा बेच बाल की वेखा सी बेच की पता मेरे पुत्र के हाथों का गैस भरया वे। तो अम्मा ने कल बाल च वेख्या तो गैस निकलिया लेकिन मैं जना भुल गया सालन गर्म करना सी क्योंकि ना बिल्कुल ठंडा पिया और हूँ जना ला के तेन गर्म करना भाई गलती होगी मिस्टेक होगी। सौ के हूँ उठी जे तो मैं क्या चलो हम जरा विलाग है ना वही स्टार्ट कर दिए तो मूँह जरा मेरा जो धोवन वाला है तो मूँह जो धो के तो उस तू बाद जरा ना कैमरे सामने आने बहू सीधी गल है और बाहर जन्ना पता नहीं की ट्रैक ट्रल करते फिरते हैं आवाज़ माड़ी मोटी आँदी भी होनी है मैंने तो लगे पता नहीं उरा लिया उन्हें पर बच गया। देसी कि पानी मूँह धोता हो ना इन तू इंदा गोल तामिया हुए और तुम तो पानी थोड़ा पा के अं के मजा है ना किधर लगना कोई माशाल्लाह साड़ी जने चाय नहीं कावा जना बिल्कुल तैयार होया पिया जिना मैनू जना अम्मा चाह पा के देव क्योंकि ना जिन्ना तक सी ना चाह ना ना पीवीए साडा पिंडा ही नहीं खुलता बिल्कुल सिर न पीड़ चल रही असं कहने चाह जना पी ली साड़ी चाह नहीं साडा कम है कॉफी असं फिर जाना कॉफी पीने दुध पा के नहीं कली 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 कॉफी आओ पीना चाहते हो तो आओ मिल के पीए अम्मी जान तो कौली दे विच पींदी पींदी अम्मी जान को बर्तन चक रहे करो सियाने बने करो आह जट जे बंदे हैं रोला ही क्यों नहीं माशाल्लाह जिवें साडा दिल करे असीं उवें खा लैने आं कोई असीं बर्तन बुर्तन नहीं सोचते की है गिनती की नहीं जो कावा पीता है ना अपने आप जो पिंडा ना बहर आने की कोशिश कर रहा कहता बहर आ गया मैं तेनू चाह मिल गई ऐ पिंडा खुल गया है दिल करता है बंदा बस ना हूँ विलो ही जीत रखे और कुछ ना करे। और जी इधर अम्मी जान ने बर्तन लेने साफ कर क्योंकि ना ये बर्तन भी काफ़ी ज़्यादा कौन ने लो जी छलियाँ उतार दे पहले और भाई किसान भी आपके काम जन्ना बड़े आसानी कर रहे हैं हम जैक आई मंग के लिए ट्राली किसी ना किसी को तकरीबन ट्रैकेट पा लेंगे अपना तो सौखी जाना छड़ियाँ लै जाए तकरीबन मतलब किमें कि वो जैक ना उतर जाते अं ले जाते हैं सुकून ना जो परतानियाँ परतानियाँ बड़े बंदे सियाने हो गए ने भाई साढ़े हाथ अगे तो भाई छड़ियाँ की वाही होंगी तो बंदे ना त्रेंगलों नाल उन्होंने हला हला के थक पाते हैं लेकिन हूँ तो भाई तब्दीली आ गई बड़ी हर चीज़ तब्दीली आ गई एक आई नहीं तो बख्तू च नहीं आई
ਬੁਖਲਾ ਸਾਡੇ ਇੱਧਰ ਆ ਗਿਆ ਬੇਂਗਨੀ ਆਏ ਹੋਏ ਬੇਂਗਨੀ ਬਸ ਸਦਕੇ ਜਾਵਾਂ ਅੰਮਾ ਜਾਨ ਤੂੰ ਮੇਰੇ ਪਸੰਦ ਹੀ ਤਾਂ ਖਾਣੇ ਪਕਾਉਂਦੀ ਅੰਮਾ ਉਹਨੂੰ ਅੰਮੀ ਜੀ ਅਸਲਾਮ ਅਲੈਕੁਮ ਮੇਰੇ ਸੋਹਣੇ ਦੀਆਂ ਪੁੱਤਰ ਠੀਕ ਰਹਿਣ ਖੁਸ਼ ਰਹਿਣ ਜਿੱਥੇ ਰਹਿਣ ਆਬਾਦ ਰਹਿਣ ਖੁਸ਼ ਰਹਿਣ ਖਰੀਅਤ ਰਹਿਣ ਮੇਰੀਆਂ ਦੁਆਵਾਂ ਮੇਰੇ ਦੀਆਂ ਪੁੱਤਰਾਂ ਦੇ ਨਾਲ ਨਾਲ ਅਤੇ ਮੇਰੇ ਦੀਆਂ ਪੁੱਤਰ ਵੀ ਅੰਮਾ ਨੂੰ ਆ ਹਰ ਦੁਆ ਯਾਦ ਰੱਖਣ ਮੇਰੀ ਹਰ ਦੁਆ ਨਾਲ ਯਾਦ ਹੈ ਯਾਰ ਕਿਹੜੀ ਛੜੀ ਕਰਾਣੀ ਹੈ ਯਾਰ ਲੇਕਿਨ ਅਜੇ ਤੀਕਰ ਨਾ ਜਵੋਕੇ ਜਾ ਨਹੀਂ ਰਿਹਾ ਅਤੇ ਨਾ ਹੀ ਮੈਨੂੰ ਲੱਭ ਨਹੀਂ ਰਿਹਾ ਵੇਖੋ ਨਾ ਚਲੋ ਦਾੜੀ ਕਿਹੜੀ ਕਿਹੜੀ ਹੋਈ ਪਈ ਹੈ ਬਿਲਕੁਲ ਇਹ ਕੰਨਾਂ ਦੇਖੋ ਨਾ ਕਿਤੇ ਕਿਤੇ ਚੜੇ ਪੈਣ ਔਰ ਮੇਰਾ ਜਿੱਦਣ ਨਾ ਈਦ ਆ ਰਹੀ ਹੈ ਈਦ ਮੈਂ ਕਿਹੜੇ ਦਿਨ ਰਹਿ ਗਿਆ ਨਾ ਮੈਨੂੰ ਤਾਂ ਇੰਨਾ ਹੀ ਨਹੀਂ ਸੁਰ ਇਤਵਾਰ ਦਿਆ ਕੀ ਵਾਰ ਸੋਮਵਾਰ ਤਕਰੀਬਨ ਰਹਿ ਗਏ ਨੇ ਪੰਜ ਛੇ ਦਿਨ ਅਤੇ ਪੰਜਵੇਂ ਛੇਵੇਂ ਦੇ ਈਦ ਅਤੇ ਬਖਤੂ ਨੇ ਖਾਣੇ ਨੇ ਮਤਲਬ ਕੀ ਕੱਟੇ ਦਾ ਗੋਸ਼ਤ ਬੱਕਰੇ ਦਾ ਗੋਸ਼ਤ ਕੱਟਾ ਬੱਕਰਾ ਛਤਰੇ ਵੱਛੇ ਵਿਹੜੇ ਓਏ ਹੋਏ ਹੋਏ ਗਾਏ ਓਏ ਹੋਏ ਹੋਏ ਮੈਂ ਕਹਿੰਦਾ ਆਈ ਕਰਕੇ ਬਖਤੂ ਨੇ ਸਾਰਾ ਹੀ ਖਾ ਜਾਣਾ ਅੰਮਾ ਵਾਸਤੇ ਇੱਕ ਬੋਟੀ ਨਹੀਂ ਛੱਡਣੀ ਅੱਲਾ ਪਾਕ ਅੱਗੇ ਦੁਆ ਹੈ ਅਤੇ ਅੱਲਾ ਅੱਗੇ ਅਪੀਲ ਕੀਤੀ ਕਰ ਵੀ ਅੱਲਾ ਪਾਕ ਆਪਾਂ ਨੂੰ ਤਾਕਤ ਦੇਵੇ ਅਤੇ ਆਪਾਂ ਆਪ ਅੰਗ ਪਾਵੀਏ ਆਪਦੇ ਬੱਕਰੇ ਕਰੀਏ ਆਪ ਕੁਰਬਾਨੀ ਕੀਤੀ ਇਹ ਅੱਲਾ ਪਾਕ ਅੱਗੇ ਦੁਆ ਮੰਗੀ ਅੱਲਾ ਸੋਹਣਾ ਮਨਜ਼ੂਰ ਕਰੇ ਮੇਰੀ ਤਾਂ ਇਹ ਦਿਲ ਅੱਲਾ ਅੱਗੇ ਅਸੀਂ ਦੁਆ ਕਰ ਰਿਹਾ ਅੱਲਾ ਤਾਲਾ ਦੇਵੇ ਅਤੇ ਕੁਰਬਾਨੀ ਕਰੀਏ ਅਤੇ ਮੁੜ ਆਪ ਵੀ ਖਾਵੀਏ ਅਤੇ ਲੋਕਾਂ ਤਕਸੀਮ ਕਰੀਏ ਪਰ ਅਜੇ ਮੇਰਾ ਕਿੱਡਾ ਦਿਲ ਖੁਸ਼ ਸੀ ਯਾਰ ਕਿਵੇਂ ਖਾਵਾਂ ਅਤੇ ਕਿਵੇਂ ਅੰਮੀ ਨੇ ਮੇਰੇ ਦਿਲ ਦੀ ਸਤਿਆਨਾਸ਼ ਕਰਤੀ ਅਨੋਖੀ ਗੁੱਡ ਨਿਊਜ਼ ਮਾਸ਼ਾਅੱਲਾ ਮੁਬਾਰਕ ਹੋਵੇਂ ਹਾਂਜੀ ਨੇ ਬੰਦੇ ਦੀ ਮੁਬਾਰਕ ਹੋਵੇਂ ਤੈਨੂੰ ਬਣ ਜਾ ਹੋਇਆ ਹੈ ਹਾਂਜੀ ਮੈਨੂੰ ਮਿਠਾਈ ਖਵਾ ਇੱਥੇ ਰੱਖ ਆਹ ਖਾਂਡ ਵੀ ਫੱਕੇ ਮਾਰ ਨਹੀਂ ਅਸੀਂ ਤਾਂ ਮਾਮੇ ਨਹੀਂ ਨਾ ਕਰਦੇ ਨਹੀਂ ਉਸਤਾਦ ਜੀ ਉਹਨੂੰ ਜਾਤੀ ਹੈ ਨਾ ਮਾਮੂ ਦਾ ਕੰਮ ਹੈ ਮਿਠਾਈ ਵੰਡ ਦੇਣੀ ਵੰਡ ਦੇਣੀ ਜੀ ਨਾਜ਼ਰੀਨ ਮਾਮੂ ਪਤਾ ਨਹੀਂ ਕਦੋਂ ਬਣਿਆ ਸੋਰੀ ਕੋਲ ਕਾ ਤਕਰੀਬਨ ਜੀ ਨਾ ਬਾਈ ਸਾਹਿਬ ਉਹਨਾਂ ਨੂੰ ਬੇਟਾ ਪੈਦਾ ਹੋਇਆ ਉਹਨਾਂ ਦੀ ਬੇਗਮ ਨੂੰ ਅਤੇ ਮਾਸ਼ਾਅੱਲਾ ਬਹੁਤ ਅੱਛਾ ਸੁਣ ਕੇ ਨਾ ਦਿਲ ਨੂੰ ਸਕੂਨ ਪਹੁੰਚ ਗਿਆ ਮੈਂ ਕਿਹਾ ਵੀ ਚੰਗਾ ਹੀ ਹੋ ਗਿਆ ਇੱਕ ਹੋਰ ਨਵਾਂ ਯੂਟਿਊਬਰ ਆ ਗਿਆ ਅੱਲਾ ਜੋੜੀ ਰਹਾ ਹਾਂਜੀ ਕਿਉਂਕਿ ਨਾ ਉਹ ਜਿਵੇਂ ਕਹਿੰਦੇ ਨਾ ਅੰਮੀ ਜਾਨ ਕਿ ਕਾਵਾਂ ਦੇ ਬੱਚਿਆਂ ਕਾਂ ਕਾਂ ਕਰਨੀ ਹੁੰਦੀ ਉਹ ਸਭ ਦਰਬਾਈ ਦੇ ਬੱਚੇ ਨੇ ਯੂਟਿਊਬਰ ਹੀ ਕਰਨੀ ਉਹਨੇ ਕਹਿਣਾ ਮੈਂ ਯੂਟਿਊਬਰ ਬਣਨਾ ਬਸ ਹੋਰ ਕੁਛ ਨਹੀਂ ਬਣਨਾ ਜੀ ਉਹਨਾਂ ਵਾਲ ਕਿਵੇਂ ਕਰਦੇ ਨੇ ਅੰਮੀ ਜਾਨ ਨੂੰ ਕੈਮਰਾ ਚਲਾਉਣਾ ਉਹਨੇ ਫੈਜ਼ਲ ਨੂੰ ਕੈਮਰਾ ਚਲਾਉਣਾ ਆਉਂਦਾ ਸਾਹਿਬ ਜੀ ਇੱਜ਼ਤੀ ਨਾ ਤੇਰੇ ਵੀ ਅਗਾਂ ਬਾਲਾਂ ਨੂੰ ਐਵੇਂ ਕੈਮਰੇ ਚਲਾਉਂਦਾ ਹਾਂ ਅਗਾਂ ਹੁਣ ਨਵੀਂ ਆਈ ਦੁਨੀਆ ਤਾਂ ਉਹਨਾਂ ਦਾ ਪਤਾ ਲੱਗੇਗਾ ਤਕਰੀਬਨ ਬੱਚੇ ਫੋਟੋ ਸੁਬਹ ਸੁਬਹ ਕਾਲ ਕੀਤੀ ਹੈ ਤਕਰੀਬਨ ਉਸ ਟਾਈਮ ਆ 7 ਦਾ ਅਤੇ ਉਹਨਾਂ ਨੂੰ ਫੋਟੋ ਆਖੀ ਲੇਕਿਨ ਉਹਨਾਂ ਨੂੰ ਫੋਟੋ ਤਾਂ ਗੱਲ ਹੀ ਕੋਈ ਨਹੀਂ ਉਹ ਕੀ ਕਹਿ ਸਕਦੇ ਬਾਈ ਬੰਦੇ ਬਿਜ਼ੀ ਵੀ ਹੁੰਦੇ ਨੇ ਕਿਉਂਕਿ ਨਾ ਇਸ ਜਗ੍ਹਾ ਮੌਜੂਦ 'ਤੇ ਆ ਕੇ ਨਾ ਬੰਦੇ ਵੈਸੇ ਹੀ ਕਬਸ ਤਰ੍ਹਾਂ ਨਾ ਬਿਜ਼ੀ ਹੋ ਜਾਂਦੇ ਨੇ ਅਤੇ ਬਿਜ਼ੀ ਵਜ੍ਹਾ ਇਹ ਕਿ ਫਿਰ ਅੱਗੇ ਪਿੱਛੇ ਜਾਣਾ ਪਹਿਣਾ ਫਿਰਾ ਸੌ ਪਹਿਣਾ ਫਿਰਾ ਘਰ 'ਚ ਆਇਆ ਗਿਆ ਫਿਰ ਉਹਨੂੰ ਸੰਭਾਲਣਾ ਫਿਰ ਉਹਦੇ ਵਾਸਤੇ ਰੋਟੀ ਰੋਟੀ ਪਕਾਉਣੀ ਚਾਹ ਪਾਣੀ ਪਿਲਾਉਣਾ ਫਿਰ ਜਿੰਨਾ ਕਬਸ ਤਰ ਜਿੰਨਾ ਉਹ ਬਣ ਜਾਂਦਾ ਹੈ ਬੰਦਾ ਭੱਜ ਦੌੜ ਅੱਗੇ ਇੱਥੇ ਰੈਲੀ ਹੁੰਦੀ ਹੈ ਮੱਕੀ ਤਾਂ ਅੱਲਾ ਸਪੁਰਦੇ ਹੋ ਗਈ ਨਾ ਅਤੇ ਸ਼ੁਕਰ ਦਾ ਕਰਮਾ ਪਾਠ ਹੈ ਕਿਉਂਕਿ ਨਾ ਮੱਕੀ ਜਦੋਂ ਕੱਟੀ ਗਈ ਨਾ ਉਸ ਤੋਂ ਬਾਅਦ ਸਾਨੂੰ ਹੁਣ ਪੱਖਾ ਰਾਤ ਨੂੰ ਏਡਾ ਗੱਡ ਚਲਾਉਂਦੇ ਹਾਂ ਤਕਰੀਬਨ ਜੀ ਅਸੀਂ ਨਾ ਇੱਕ ਤਾਂ ਸ਼ੋਰ ਬੜਾ ਯਾਰ ਕਿਉਂਕਿ ਅੱਜ ਕੱਲ੍ਹ ਨਾ ਕਿਸਾਨ ਲੱਗੇ ਨੇ ਫਸਲ ਨੂੰ ਕਟਾਈ ਵਾਸਤੇ ਕਿਉਂਕਿ ਕਦੀ ਟਰੈਕਟਰ ਇੱਧਰ ਜਾ ਰਹੇ ਨੇ ਕਦੀ ਇੱਧਰ ਜਾ ਰਹੇ ਨੇ ਆ ਰਹੇ ਜਾ ਰਹੇ ਨੇ ਉਹ ਆ ਜਾ ਰਹੀ ਲੱਗਿਆ ਹੋਇਆ ਅਤੇ ਜੀ ਵੈਸੇ ਗੱਲ ਤੁਹਾਨੂੰ ਸੁਣਾਉਂਦਾ ਪਿਆ ਕਿ ਮੱਕੀ ਬਾਰੇ ਕਿ ਰਾਤੀ ਜਾਣਾ ਸੀ ਪੱਖਾ ਤਕਰੀਬਨ ਘੰਟਾ ਪੂਰਾ ਬੰਦ ਕਰਕੇ ਸੁੱਤੇ ਰਿਹਾ ਸਾਨੂੰ ਪਾਲਾ ਲੱਗਣ ਲੱਗ ਪਿਆ ਕਿਉਂਕਿ ਨਾ ਹੁਣ ਮਾੜੀ ਜਿਹੀ ਹਵਾ ਚੱਲੇ ਤਾਂ ਸਾਡੇ ਘਰ ਡਰੈਕ ਆਉਣ ਲੱਗਦੀ ਹੈ ਅੱਗੇ ਬੱਜੀ ਹੁੰਦੀ ਸੀ ਹਵਾ ਆਵੇ ਵੀ ਅਤੇ ਉਹ ਹਬਸ ਦੀ ਮਾਰੀ ਗਰਮ ਹਵਾ ਆਉਂਦੀ ਸੀ ਅਤੇ ਅੱਲਾ ਦਾ ਸ਼ੁਕਰ ਹੋਇਆ ਲੱਖ ਲੱਖ ਸ਼ੁਕਰ ਹੋਇਆ ਜਿਹੜਾ ਨਾ ਇਹ ਮੁਸੀਬਤ ਜਾਨ ਛੁੱਟੀ ਮਾਂ ਤਾਂ ਮੁਸੀਬਤ ਹੀ ਪੈਣਾ ਅਲਹਮਦੁਲਿਲਾ ਜੀ ਅਤੇ ਇਹਦੇ ਆਇਆ ਸਾਡਾ ਚਾਚਾ ਸੁਣਾ ਵੱਲ ਮਾਮਾ ਜੀ ਕੋਈ ਹੋਰ ਨਵੀਂ ਤਾਜ਼ੀ ਔਰ ਜੀ ਮੇਰੇ ਮਾਮੇ ਨੂੰ ਨਾ ਇਹ ਮੇਰੇ ਮਾਮਾ ਹੀ ਸਮਝ ਨਹੀਂ ਲੱਗਦਾ ਕਿ ਇਹਨੂੰ ਜਿਹੜਾ ਨਾ ਇਸ ਜਗ੍ਹਾ 'ਤੇ ਨਾ ਯਾਨੀ ਕਿ ਛਾਤੀ 'ਤੇ ਰਸੌਲੀ ਆ ਗਈ ਯਾਨੀ ਕਿ
ਔਰ ਇਹ ਮੇਰਾ ਚਾਚਾ ਜੀ ਨਾ ਲਾਹੌਰ ਜਾਂਦਾ ਹੈ ਲਾਹੌਰ ਅਤੇ ਜਿਹੜਾ ਵੀ ਕੋਈ ਲਾਹੌਰ ਦਾ ਵਹਿੰਦਾ ਪੈਣਾ ਮੇਰੇ ਚਾਚੇ ਨੂੰ ਸਿਆਣ ਲਓ ਉੱਥੇ ਜਾ ਕੇ ਨਾ ਕਿਹੜੇ ਹਸਪਤਾਲ ਜਾਣਾ ਜਨਾਹ ਹਸਪਤਾਲ ਕਿਹੜੀ ਤਰੀਕ ਸੋਮਵਾਰ ਵਾਲੇ ਦਿਨ ਨਾ ਚਾਚੇ ਨੇ ਜਾਣਾ ਅੱਜ ਤਾਂ ਸੋਮਵਾਰ ਹੈ ਚਲੋ ਵੱਡੇ ਪਰਸੋਂ ਦੀ ਗੱਲ ਕਰ ਲਓ ਮੇਰੇ ਮਾਮੇ ਨੇ ਨਾ ਉੱਥੇ ਜਾਣਾ ਮਾਮੇ ਵੀ ਲੱਗਦਾ ਚਾਚਾ ਵੀ ਲੱਗਦਾ ਇਹਨਾਂ ਜੇ ਨਾ ਉੱਥੇ ਯਾਨੀ ਕਿ ਨਾ ਆਪਣੀ ਛਾਤੀ 'ਤੇ ਜਿਹੜਾ ਨਾ ਉੱਥੇ ਰਸੌਲੀ ਹੋਈ ਨਾ ਇਸ ਜਗ੍ਹਾ 'ਤੇ ਅਤੇ ਉਹਦਾ ਜਿਹੜਾ ਇਲਾਜ ਕਰਾਉਣਾ ਰਿਪੋਰਟਾਂ ਹੁੰਦੀਆਂ ਪਈਆਂ ਨੇ ਕਾਫੀ ਸਾਰੀਆਂ ਕਾਫੀ ਸਾਰਾ ਜਿਹੜਾ ਖਰਚਾ ਲੱਗ ਰਿਹਾ ਤਕਰੀਬਨ ਕਿੰਨੇ ਕੁ ਪੈਸੇ ਨਾਲ ਮੰਗੇ ਨੇ 40-50 ਹਜ਼ਾਰ ਰੁਪਇਆ ਜਿਹੜਾ ਲੈ ਲਿਆ ਔਰ ਇਹ ਤੱਕ ਜਿਹੜਾ ਆਪਰੇਸ਼ਨ ਇਹਨਾਂ ਹੋਣਾ ਔਰ ਆਪਰੇਸ਼ਨ ਤੋਂ ਬਾਅਦ ਪਤਾ ਨਹੀਂ ਹੁਣ 2 ਲੱਖ ਲੱਗਦਾ 3 ਲੱਖ ਲੱਗਦਾ ਜਾਂ ਲੱਖ ਲੱਗਦਾ ਇਹ ਤੁਸੀਂ ਨਹੀਂ ਕਹਿ ਸਕਦੇ ਕਿਉਂ ਮਿਜਾਨ ਅਸੀਂ ਇਹ ਕਹਿ ਸਕਦੇ ਅਸੀਂ ਦੁਆ ਦੇ ਸਕਦੇ ਹਾਂ ਕਿ ਅੱਲਾਹ ਤਾਲਾ ਆਸਾਨੀ ਫਰਮਾਵੇ ਔਰ ਅੱਲਾਹ ਤਾਲਾ ਜਿਹਨਾਂ ਸ਼ਫਾ ਕਾਮਲਾ ਅਤਾ ਫਰਮਾਵੇ ਸਾਡੀ ਤਾਂ ਇਹੋ ਦੁਆ ਹੁੰਦੀ ਕਿ ਹਰ ਇਨਸਾਨ ਮਰਦ ਔਰਤ ਹੋ ਗਿਆ ਉਹ ਨਾ ਖੁਸ਼ਹਾਲ ਰਹੇ ਔਰ ਆਪਣੀ ਜ਼ਿੰਦਗੀ 'ਚ ਖੁਸ਼ ਰਹੇ ਅਸੀਂ ਤਾਂ ਦੁਆ ਹੀ ਕਰਦੇ ਰਹਿੰਦੇ ਹਾਂ ਹੋਰ ਅਸੀਂ ਕੁਛ ਨਹੀਂ ਕਰਦੇ ਕਿਉਂਕਿ ਨਾ ਕੋਈ ਇਨਸਾਨ ਕਿਸੇ ਲਈ ਦੁਆ ਕਰਦਾ ਨਾ ਤਾਂ ਉਹਦੇ ਲਈ ਆਪਦੇ ਖੁਦ ਬਖੁਦ ਕੋਈ ਹੋਰ ਕਰਦਾ ਹੁੰਦਾ ਅਤੇ ਇਨਸ਼ਾ ਅੱਲਾਹ ਤਾਲਾ ਅੱਲਾਹ ਖੈਰ ਕਰੇਗਾ ਹਮੇਸ਼ਾ ਨਾਲ ਜੁੜੇ ਰਹਿਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਮਾਰ ਰੱਖਣਾ ਬਸ ਅਤੇ ਵਾਚ ਟਾਈਮ ਨੂੰ ਵਾਚ ਕਰੋ ਯਾਰ ਜੀ ਨਾਜ਼ਰੀਨ ਛੋਟੀ ਛੋਟੀਆਂ ਜਿਹੜੀਆਂ ਅੰਮੀ ਨੇ ਲਿਆਂਦੀਆਂ ਨੇ ਦੂਸਰੀਆਂ ਬੇਂਗਣੀਆਂ ਅੰਮੀ ਜਾਨ ਵੱਡੀ ਲਿਆਓ ਕਿ ਛੋਟੀਆਂ ਲਜ਼ੀਜ਼ਾਂ ਪੱਕਦੀਆਂ ਨੇ ਹਾਂ ਅੰਮੀ ਮੇਰੀ ਹੁਣ ਬੜੀ ਸਿਆਣੀ ਹੋ ਗਈ ਬੜੇ ਮੈਨੂੰ ਖਾਣੇ ਸਵਾਦੀ ਪਕਾ ਕੇ ਦਿੰਦੀ ਹੈ ਅੱਗੇ ਤਾਂ ਮੈਨੂੰ ਟਿੰਡੀ ਅਤੇ ਆਲੂ ਅਤੇ ਕਰੇਲੇ ਪਕਾ ਕੇ ਦਿੰਦੀ ਮੈਂ ਖਾ ਕੇ ਵੀ ਸ਼ੁਕਰ ਕਰ ਜਾਂਦਾ ਲੇਕਿਨ ਹੁਣ ਤਾਂ ਬੜੇ ਵੱਡੇ ਵੱਡੇ ਖਾਣੇ 8ਵੇਂ ਦਿਨ ਬਾਅਦ ਹੁਣ ਗੋਸ਼ਤ ਲੈਣਾ ਹੀ ਨਹੀਂ 8ਵੇਂ ਦਿਨ ਬਾਅਦ ਗੋਸ਼ਤ ਹੀ ਗੋਸ਼ਤ ਤਾਂ ਕਿਉਂ ਦੱਸ ਚੁੱਕਿਆ ਮੈਨੂੰ ਤਾਂ ਪਾਣੀ ਆ ਜਾਂਦਾ ਜੇ ਗੋਸ਼ਤ ਨਾਲ ਲੈਣਾ ਬਖਤੂ ਮੈਂ ਗੋਸ਼ਤ ਦਾ ਸ਼ੌਕੀਨ ਹਾਂ ਸ਼ੱਕ ਨਹੀਂ ਦੁਨੀਆ 'ਤੇ ਹੋਰ ਕੋਈ ਨਾ ਹੋਵੇ ਇੰਨਾ ਮੈਂ ਗੋਸ਼ਤ ਖਾਣਾ ਨਾ ਗੱਲ ਛੱਡ ਦਿਓ ਗੋਸ਼ਤ ਹੋਵੇ ਨੀਰਾ ਹੋਵੇ ਭਾਵੇਂ 10 ਦਿਨ ਹੋਵੇ ਮੈਂ ਥੋੜ੍ਹਾ ਥੋੜ੍ਹਾ ਕਰਕੇ ਖਾਧੀ ਰੱਖਣਾ ਸਾਡੀ ਆਹ ਰੈਡੀ ਕਟੀ ਗਈ ਹੈ ਔਰ ਉਸ ਤੋਂ ਬਾਅਦ ਜਿੰਨਾ ਆਲੂਆਂ ਦੀ ਜਿਹੜੀ ਕਟਾਈ ਨੇ ਸ਼ੁਰੂ ਹੋਏ ਹੋਰ ਜੀ ਤਕਰੀਬਨ ਅੱਗੇ ਤਾਂ ਸੂਰਜ ਆਉਂਦਾ ਸੀ ਘੱਟ ਲੇਕਿਨ ਹੁਣ ਜਿਹੜੇ ਮੱਕੀ ਕਟੀ ਜੀ ਦਾ ਬਿਲਕੁਲ ਫੁੱਲ ਸੂਰਜ ਆਉਣ ਲੱਗ ਪਿਆ ਔਰ ਜਿੰਨਾ ਹੁਣ ਵੇਖੋ ਸਾਡੇ ਜਿੰਨਾ ਘਰ ਛੋਟਾ ਛੋਟਾ ਕੰਧਾਂ ਲੱਗਦੀਆਂ ਪਈਆਂ ਨੇ ਔਰ ਤਕਰੀਬਨ ਜੇ ਇੱਥੋਂ ਖਲਾ ਹੋਵੇ ਨਾ ਬੰਦਾ ਅਤੇ ਇੱਥੋਂ ਨਜ਼ਰ ਜਿੱਧਰ ਮਰਜ਼ੀ ਮਾਰ ਸਕਦੇ ਹੋ ਇਹ ਜਿੰਨਾ ਕੰਧ ਔਰ ਮੈਂਡਰ ਯਾਨੀ ਕਿ ਉੱਥੇ ਜੋ ਕੋਈ ਵੀ ਖਲਾ ਹੋਵੇ ਨਾ ਉਹ ਜਗ੍ਹਾ 'ਤੇ ਉਹਨਾਂ ਦੀ ਸਾਰੀ ਜਿੰਨਾ ਨਿੱਘੇ ਮੇਰੇ ਘਰ ਵਿੱਚ ਆਉਂਦੀ ਹੈ ਤੁਹਾਨੂੰ ਪਤਾ ਕਿ ਸਾਡੀ ਜਿਹੜਾ ਸ਼ਾਮ ਦੀ ਰੂਟੀਨ ਕਿਸ ਤਰ੍ਹਾਂ ਚੱਲਦੀ ਹੈ ਇਹ ਅਸੀਂ ਤੰਦੂਰ ਜਿਹੜਾ ਸਾਲਾਂ ਪਕਾਉਣਾ ਹੁੰਦਾ ਔਰ ਜਿਹੜੇ ਮੇਰੇ ਰੈਗੂਲਰ ਵੀਅਰ ਉਹਨਾਂ ਨੂੰ ਪਤਾ ਜਿਹੜੇ ਮੇਰੇ ਦੂਸਰੇ ਵੀਅਰ ਉਹਨਾਂ ਨੂੰ ਨਹੀਂ ਪਤਾ ਅਤੇ ਇਸ ਵਜ੍ਹਾ ਨਾਲ ਫਿਰ ਅਸੀਂ ਨਾ ਹੁਣ ਇੱਕ ਵਾਰੀ ਮੈਂ ਜਿੰਨਾ ਮੋਬਾਇਲ ਬੰਦ ਕਰ ਦਿੰਦਾ ਔਰ ਉਸ ਤੋਂ ਬਾਅਦ ਜਿੰਨਾ ਹੁਣ ਖਾਣਾ ਜਦੋਂ ਪੱਕ ਗਿਆ ਨਾ ਉਹ ਦਿਖਾਵਾਂਗੇ ਇਨਸ਼ਾਅੱਲਾ ਮਾਸ਼ਾਅੱਲਾ ਜੀ ਬਹੁਤ ਖੂਬਸੂਰਤ ਹੈ ਬਖਤੂ ਹੁਣ ਪੁਰਾਣਾ ਹੋ ਗਿਆ ਅੱਗੇ ਬਖਤੂ ਬਾਕਾ ਸੀ ਹੁਣ ਬਖਤੂ ਬੜਾ ਮਾਸੂਮ ਬੱਚਾ ਬਣ ਗਿਆ ਯਾਰ ਕਿਉਂ ਮਿਜਾਨ ਬਖਤੂ ਵਿੱਚ ਕਿਹੜੀ ਕਾਬਲੀ ਤੋਂ ਹੀ ਆ ਗਈ ਕਾਬਲ ਮੈਂ ਕਮਲਾ ਕਮਲਾ ਹੈ ਕਮਲਾ ਯਾਰ ਚਲੋ ਛੋੜੋ ਯਾਰ ਕੁਛ ਨਹੀਂ ਕਰ ਮਿਜਾਨ ਕਮਲਾ ਯਾਰ ਅਮਲਾ ਬੇਟਾ ਤੈਨੂੰ ਪਤਾ ਬੇਟਾ ਹੋਣਾ ਚਾਹੀਦਾ ਉਸ ਤੱਕ ਪਰ ਮੈਂ ਬਦਾਰ ਹੋ ਮਾਂ ਬਾਪ ਦਾ ਕਿਉਂਕਿ ਮਾਂ ਬਾਪ ਦੇ ਪੈਰਾਂ ਥੱਲੇ ਜੰਨਤ ਹੈ ਅਤੇ ਜਦੋਂ ਮਾਂ ਰਾਜ਼ੀ ਹੋਵੇ ਤਾਂ ਅੱਲਾ ਵੀ ਰਾਜ਼ੀ ਹੋ ਜਾਂਦਾ ਕਿਉਂ ਮਿਜਾਨ ਅਤੇ ਅੰਮੀ ਜਾਨ ਖਸੂਸਨ ਬਿਨ ਖਸੂਸ ਦੁਆ ਕੀਤੀ ਰੱਖਿਆ ਕਰੋ ਮੇਰੇ ਵੀਵਰਾਂ ਵਾਸਤੇ ਅੱਲਾਹ ਤਾਲਾ ਉਹਨਾਂ ਨੂੰ ਕਾਮਯਾਬੀ ਅਤਾ ਫਰਮਾਵੇ ਔਰ ਅੱਲਾਹ ਤਾਲਾ ਉਹਨਾਂ ਨੂੰ ਕਾਰੋਬਾਰ ਇਜ਼ਾਫਾ ਕਰੇ ਜਿਹਨਾਂ ਕੋਈ ਕਾਰੋਬਾਰ ਨਹੀਂ ਅੱਲਾਹ ਤਾਲਾ ਉਹਨਾਂ ਨੂੰ ਕਾਰੋਬਾਰ ਦੇਵੇ ਜਿਹੜੇ ਮਰੀਜ਼ ਨੇ ਅੱਲਾਹ ਤਾਲਾ ਉਹਨਾਂ ਨੂੰ ਸ਼ਫਾ ਦੇਵੇ ਹਰ ਮਸਲੇ ਅੱਲਾਹ ਤਾਲਾ ਹੱਲ ਕਰੇ ਸਾਡੀ ਤਾਂ ਇਹ ਦੁਆ ਪਹਿਲਾਂ ਬਈ ਠੀਕ ਹੈ ਤੇਰੀ ਵੀਡੀਓ ਬਣ ਗਈ ਹਾਂ ਚੱਲ ਲੈ ਮੈਂ ਸੋਈ ਪੀ ਖੈਰ ਚੱਲ ਮੁੜ ਛੱਕਾ ਫਿਰ ਛੱਕਾ ਚੱਲ ਗਿਆ ਮਾਸ਼ਾ ਅੱਲਾ ਸਾਡਾ ਸਾਲਨ ਬਿਲਕੁਲ ਤਿਆਰ ਹੋ ਚੁੱਕਿਆ ਹੈ ਔਰ ਇੱਧਰ ਜੀ ਮੇਰੇ ਕੋਲ ਆ ਗਈ ਇੱਕ ਰੋਟੀ ਮਾਸ਼ਾ ਅੱਲਾ ਖਾਣਾ ਚਾਹੁੰਦੇ ਹੋ ਤਾਂ ਆਓ ਮਿਲ ਕੇ ਖਾਂਦੇ ਹਾਂ ਇਕੱਠੇ ਖਾਂਦੇ ਹਾਂ ਨਹੀਂ ਤਾਂ ਫਿਰ ਵਕਤ ਤੂੰ ਇਕੱਲਾ ਇਕੱਲਾ ਖਾਂਦਾ ਪਿਆ ਔਰ ਇੱਧਰ ਅੰਮੀ ਜਾਨ ਵੀ ਖਾ ਰਹੀ ਹੈ ਮਾਸ਼ਾ ਅੱਲਾ ਜੀ ਨਾਜ਼ਰੀਨ ਪਹਿਲਾਂ ਨਾਲ ਤੁਹਾਡੇ ਵਾਸਤੇ ਬਾਅਦ ਵਕਤ
ਵਾਸਤੇ ਪੱਖਾ ਜਿਹੜਾ ਚੱਲਿਆ ਅਲਹਮਦੁਲਿਲਾ ਅਤੇ ਇੱਥੇ ਲੱਗਦਾ ਜੀ ਕਰਨੇ ਹਾਂ ਐਂਡ ਅਤੇ ਨੈਕਸਟ ਲਾ ਕੇ ਕਿਸੇ ਵੀ ਲਾ ਕਰ ਆਪ ਬਹਿ ਕਰੀਏ ਆਪਣਾ ਬਹੁਤ ਸਾਰਾ ਖਿਆਲ ਰੱਖਣਾ ਬੱਚੂ ਨੂੰ ਦਵਾਵਾਂ ਜ਼ਰੂਰ ਯਾਦ ਰੱਖਣਾ ਅਤੇ ਤਬ ਤੱਕ ਕਰੀਏ ਅੱਲਾ ਹਾਫਿਜ਼।